26 जनवरी को किसानों की ट्रैक्टर परेड के दौरान लाल किले पर लोगों को उकसाने के आरोपी दीप सिद्धू ने सफाई पेश की है। पंजाबी अभिनेता सिद्धू ने वीडियो जारी कर कहा कि उन्होंने कुछ गलत नहीं किया है, इसलिए उन्हें कोई डर नहीं है। उन्होंने कहा कि वे मामले से जुड़े सबूत जुटा रहे हैं और दो दिन बाद पुलिस के सामने पेश हो जाएंगे। जांच एजेंसियां उनके परिवार को परेशान न करें। पुलिस सिद्धू के खिलाफ अरेस्ट वॉट और लुकआउट नोटिस जारी कर चुकी है। वीडियो में सुने दीप सिद्धू ने अपनी सफाई में क्या बोला है। सत श्री अकाल जी, मैं आस करदा तुसी सारे ठीक ठाक होंगे, तंदुरुस्त होंगे। कुछ गल्लां अज मैनू पता लगियां, इसे करके रूबरू हो रहे हैं। एक तां मेरे अरेस्ट वारंट जारी हो गए ते लुकआउट नोटिस भी जारी हो गया। फर्स्ट आई वॉन्ट टू गिव दिस मैसेज दैट आई विल ज्वाइन इन्वेस्टिगेशन। आई नीड सम टाइम टू ब्रिंग आउट द ट्रूथ बिकॉज वॉट एवर हैज बीन spread, it's a false information and it's misleading the public at large. So therefore, I need couple of days to bring out the truth and then I will join investigation. I am requesting the investigation agency, since I have not done anything wrong, so why should I run away and why should I be scared? I'm not scared. I have done nothing wrong and that will come out. ਇਦੂ ਬਾਅਦ ਆਪਾਂ ਪੰਜਾਬੀ ਚ ਗੱਲ ਕਰਦੇ ਆ। ਮੇਰੇ ਅਰੈਸਟ ਵਾਰੰਟ ਜਿਹੜੇ ਜਾਰੀ ਹੋਏ ਆ ਉਹਦੇ ਲਈ ਮੈਨੂੰ ਇਨਵੈਸਟੀਗੇਸ਼ਨ ਜੁਆਇਨ ਕਰਨੀ ਪੈਣੀ ਆ। ਮੇਰਾ ਲੁੱਕਆਊਟ ਨੋਟਿਸ ਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਤਾਂ ਮੈਂ ਇਨਵੈਸਟੀਗੇਸ਼ਨ ਜੁਆਇਨ ਕਰੂੰਗਾ। ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਤੇ ਅਸੀਂ ਡਰੀਏ ਵੀ ਕਿਉਂ? ਜੇ ਅਸੀਂ ਕੁਛ ਗਲਤ ਹੀ ਨਹੀਂ ਕੀਤਾ ਤਾਂ ਅਸੀਂ ਡਰੀਏ ਵੀ ਕਿਉਂ? ਸੋ ਇਸ ਕਰਕੇ ਇਨਵੈਸਟੀਗੇਸ਼ਨ ਏਜੰਸੀਜ਼ ਨੂੰ, ਪੁਲਿਸ ਡਿਪਾਰਟਮੈਂਟ ਨੂੰ ਮੈਂ ਇਹ ਗੱਲ ਕਹਿੰਦਾ ਵੀ ਤੁਸੀਂ ਭਾਲਣ ਵਾਸਤੇ ਘਰੋਂ ਘਰੀ ਜਾਂ ਬੰਦਿਆਂ ਨੂੰ ਬੁਲਾਉਣਾ ਇਹ ਖੇਚਲ ਨਾ ਕਰੋ। ਮੈਂ ਆਪੇ ਹੀ ਤੁਹਾਡੇ ਕੋਲ ਦੋ ਕੁ ਦਿਨਾਂ 'ਚ ਆ ਜਾਊਂਗਾ ਅਤੇ ਆਪਾਂ ਉਦੋਂ ਬਾਅਦ ਜੋ ਇਨਵੈਸਟੀਗੇਸ਼ਨ ਸਟਾਰਟ ਕਰਨੀ ਹੋਈ ਕਰ ਲਾਂਗੇ। ਪਰ ਜਿਸ ਤਰ੍ਹਾਂ ਦੀਆਂ ਅਫਵਾਹਾਂ, ਜਿਸ ਤਰ੍ਹਾਂ ਦੀਆਂ ਗੱਲਾਂ ਫੈਲਾਈਆਂ ਜਾ ਰਹੀਆਂ, ਉਹ ਸਭ ਕੁਛ ਕਿਸੇ ਤੱਥ ਦੇ ਆਧਾਰ 'ਤੇ ਨਹੀਂ ਅਤੇ ਸੱਚਾਈ ਨੂੰ ਸਾਹਮਣੇ ਤੱਥਾਂ ਦੇ ਆਧਾਰ 'ਤੇ ਰੱਖਣ ਲਈ ਮੈਨੂੰ ਦੋ ਕੁ ਦਿਨ ਚਾਹੀਦੇ ਆ ਅਤੇ ਉਹ ਮੈਂ ਸਾਰੇ ਆਪਦਾ ਪਰੂਫ ਐਵੀਡੈਂਸ ਇਕੱਠਾ ਕਰ ਲੈਣਾ ਅਤੇ ਮੁੜ ਕੇ ਤੁਹਾਡੇ ਕੋਲ ਆਪਾਂ ਬਹਿ ਕੇ ਜੋ ਕਰਨਾ ਹੋਇਆ ਉਸ ਢੰਗ ਨਾਲ ਨਜਿੱਠ ਲਾਂਗੇ। ਸੋ ਜੋ ਕੁਛ ਹੁਣ ਤੁਸੀਂ FIR ਦਰਜ ਕੀਤੀ ਆ, ਕੁਛ ਜਿਹੜੇ ਚਾਰਜਸ ਲਾਏ ਆ ਮੇਰੇ 'ਤੇ, ਕੋਈ ਨਹੀਂ, ਉਹ ਨਜਿੱਠਾਂਗੇ, ਉਹ ਕੋਈ ਖਾਸ ਗੱਲ ਨਹੀਂ। ਅਗਲੀ ਗੱਲ ਮੈਂ ਇਹ ਕਹਿਣੀ ਸੀ ਵੀ ਉਸ ਦਿਨ ਨੂੰ ਲੈ ਕੇ 25 ਤਰੀਕ ਦੀ ਰਾਤ ਤੋਂ ਲੈ ਕੇ 26 ਤਰੀਕ ਤਾਈਂ ਬੜਾ ਕੁਛ ਕਿਹਾ ਜਾ ਰਿਹਾ, ਬੜੇ ਜਿਹੜੇ ਆਪਾਂ ਕਹੀਏ ਵੀ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨੂੰ ਥੋੜ੍ਹਾ ਜਿਹਾ ਆਪਾਂ ਸਾਰੀਆਂ ਘਟਨਾਵਾਂ ਨੂੰ ਇੱਕ ਤਰਤੀਬ ਜੀ ਦੇ ਦਈਏ। 25 ਤਰੀਕ ਨੂੰ ਰਾਤ ਤੋਂ ਤਰਤੀਬ ਦੇ ਦਈਏ। ਰਾਤ ਨੂੰ ਇੱਕ ਵਾਰੀ ਫਿਰ ਮੈਂ ਇਹ ਗੱਲ ਦੱਸਾਂ, 25 ਤਰੀਕ ਰਾਤ ਨੂੰ ਸਾਡੇ ਨੌਜਵਾਨਾਂ ਨੇ ਸਟੇਜ ਤੋਂ ਕਿਸਾਨ ਜਥੇਬੰਦੀਆਂ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕੀਤੀ ਵੀ ਤੁਸੀਂ ਜਿਹੜਾ ਰੂਟ ਸਾਨੂੰ ਇੰਨੇ ਦਿਨਾਂ ਤੋਂ ਐਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਹਿ ਰਹੇ ਸੀ, ਜਿਹੋ ਜਿਹੇ ਗਾਣੇ ਤੁਸੀਂ ਸਟੇਜ ਤੋਂ ਚਲਾਏ ਵੀ ਪੇਚਾ ਪੈ ਗਿਆ ਸੈਂਟਰ ਨਾਲ ਅਤੇ ਆ ਗਏ ਦਿੱਲੀਏ, ਜਿਹੋ ਜਿਹਾ ਇਤਿਹਾਸ ਪੜਿਆ ਵਘੇਲ ਸਿੰਘ ਦੇ ਵਾਰਸ, ਅਤੇ ਸਾਡੇ ਲੋਕਾਂ ਦੀ ਇੱਕ ਆਸ ਬੱਝ ਗਈ ਵੀ ਅਸੀਂ ਦਿੱਲੀ ਪਰੇਡ ਕਰਨੀ ਹੈ। ਸੋ ਇਸ ਕਰਕੇ ਨੌਜਵਾਨਾਂ ਨੇ ਉੱਥੇ ਉਹਨਾਂ ਦੇ ਵਿਰੁੱਧ ਇੱਕ ਆਵਾਜ਼ ਬੁਲੰਦ ਕੀਤੀ। ਉੱਥੇ ਗਰਮੋ ਗਰਮੀ ਹੋ ਗਈ, ਕਾਫੀ ਸਾਡੇ ਬੰਦਿਆਂ ਨੇ ਸੰਭਾਲਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਮੈਨੂੰ ਵੀ ਫੋਨ ਆਇਆ ਕਿਉਂਕਿ ਜਿਹੜੇ ਸਾਡਾ ਯੂਥ ਆ, ਨੌਜਵਾਨ ਆ, ਉਹ ਕਿਤੇ ਨਾ ਕਿਤੇ ਮੇਰੇ ਵੀ ਮਾੜਾ ਮੋਟਾ ਅੱਖੇ ਲੱਗਦੇ ਆ, ਤਾਂ ਇਸ ਕਰਕੇ ਮੈਂ ਵੀ ਸਟੇਜ ਵੱਲ ਨੂੰ ਗਿਆ। ਜਦੋਂ ਸਟੇਜ ਵੱਲ ਨੂੰ ਗਿਆ ਤਾਂ ਉੱਥੇ ਸਾਡੀਆਂ ਜਿਹੜੀਆਂ ਸਿੱਖ ਸ਼ਖਸੀਅਤਾਂ ਅਤੇ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਆਲਰੇਡੀ ਮੌਜੂਦ ਸੀ, ਉਹਨਾਂ ਨੇ ਮੈਨੂੰ ਵੀ ਸਟੇਜ 'ਤੇ ਚੜ੍ਹਾ ਲਿਆ ਅਤੇ ਅਸੀਂ ਸਾਂਝੇ ਤੌਰ 'ਤੇ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸਿਚੁਏਸ਼ਨ ਨੂੰ ਹੈਂਡਲ ਵੀ ਕੀਤਾ। ਉੱਥੇ ਇਹੀ ਗੱਲ ਕਹੀ ਗਈ ਵੀ ਸਾਂਝੇ ਫੈਸਲੇ ਲਓ ਅਤੇ ਸਾਡੇ ਜਿਹੜੇ ਲੋਕ ਆ ਉਹਨਾਂ ਦੀ ਸਮਝ ਦੇ ਆਧਾਰ 'ਤੇ ਫੈਸਲੇ ਲਓ, ਕਿਉਂਕਿ ਤੁਸੀਂ ਕੁਛ ਹੋਰ ਮਿੱਥੀ ਬੈਠੇ ਹੋ, ਲੋਕਾਂ ਦੀ ਸਮਝ ਕੁਛ ਹੋਰ ਆ। ਸੋ ਇਹ ਗੱਲ ਕਹੀ ਹਰੀ, ਜਿਹੜੀ ਸਿਚੁਏਸ਼ਨ ਪੈਦਾ ਹੋਈ ਉਹੋ ਜਿਹੀ ਸਿਚੁਏਸ਼ਨ ਪੈਦਾ ਕਰ ਦਿੰਦੀ ਆ। ਉਹ ਗੱਲ ਨਜਿੱਠੀ ਨਹੀਂ ਗਈ, ਅਗਲੇ ਦਿਨ ਸਾਡੇ ਸਾਹਮਣੇ ਆ ਗਈ ਸਾਰੀ ਗੱਲ ਵੀ ਲੋਕ ਆਪ ਮੁਹਾਰੇ। ਪਰ ਜਿਸ ਤਰ੍ਹਾਂ ਅੱਜ ਸਾਰੀ ਇਨਫੋਰਮੇਸ਼ਨ ਦੇਖ ਕੇ ਜਾਂ ਗੱਲਾਂ ਸੁਣ ਕੇ ਲੱਗਦਾ ਵੀ ਉਹ ਇੱਕ ਟਰੈਪ ਵੀ ਸੀ, ਦਿੱਲੀ ਪੁਲਿਸ ਦਾ ਹੋਵੇ, ਸਰਕਾਰ ਦਾ ਹੋਵੇ, ਉਹ ਇੱਕ ਟਰੈਪ ਵੀ ਲੱਗਦਾ ਸੀ, ਕਿਉਂਕਿ ਮੈਂ ਉਹਦੇ 25 ਤਰੀਕ ਰਾਤ ਨੂੰ 7 ਵਜੇ, ਸਵੇਰੇ 7 ਵਜੇ, 26 ਹੋ ਗਈ ਸੀ, ਪਹੁੰਚਿਆ ਆਪਦੇ ਟਿਕਾਣੇ 'ਤੇ। ਮੈਂ ਸੋਚਿਆ 2 ਘੰਟੇ ਸੌਣਾ ਅਤੇ ਉੱਥੋਂ ਫਿਰ ਤਿਆਰ ਤਿਉਰ ਹੋ ਕੇ ਆਪਾਂ ਮਾਰਚ ਵੱਲ ਨੂੰ ਨਿਕਲ ਜਾਂਗੇ। ਹਾਲਾਂਕਿ ਮਾਰਚ 8
बजे सवेरे शुरू हो रहा सी, पर मैं पहुंचा ही 7 बजे सारी रात धरने च उत्थे, ते मुड़ के कार भी फसी रही। एनीवे सवेरे मैं 9:30 उठिया नहा नूह के 10:45 आपदे टिकाने तो निकलिया, उत्थों कार ते निकले। उदों तक निकलदे निकलदे ये खबर आ चुकी सी भी लोग आप मुहारे जिहड़े आ उह रिंग रोड नूं हो गए, उन्होंने दिल्ली वाल नूं चाले पाते ते उस रूट ते नहीं गए जिहड़ा दिल्ली पुलिस ने मिथिया सी या किसान जथेबंदियां ने एक सांझा प्रोग्राम दिता सी। सो इस लई असीं भी उधर नूं तुर पे ते पिंडां विच दी हो पे, क्योंकि मेन रोड सी जिहड़ी उह तां ब्लॉक सी, उत्थे तां ट्रैक्टर ही ट्रैक्टर साडे जिहड़े बंदे बड़े उत्थे उत्साह नाल इस रोस मार्च च आपदी शमूलियत कर रहे सी, उह आप हर पिंड तों जिहड़े साडे बंदे आए सी। सो पिंडां विच दी हो तुरे, पिंडां विच दी निकल के असीं जमां उस थां ते गए जिथे बैरीकेडिंग पहला टुटी सी, वह तो तोड़ रखी सी, उत्थों तो लोग अगे नूं हो गए। अगे एक थां ते पुलिस वाले ट्रैफिक रोकी खड़े सी, काफ़ी ट्रैक्टर कारां ते साडी कार भी उहदे च रुकी रही। पर एनीवेज थोड़ी देर जदोजहद तो बाद कुछ नहीं होया, क्योंकि वह बैरीकेडिंग पहला ही टुट चुकी सी ते बड़ी कमजोर जिहा बैरीकेडिंग सी, है ना। कुछ नहीं होया, उन्होंने किया कि एक एक ट्रैक्टर ते कार लंघाउणी शुरू करती ते असीं भी उत्थों निकल गए। निकल के जमा लाल किले दे कोले पहुंच गए, उदों राह च कुछ नहीं मिलिया, लोग ही लोग सी। लाल किले दे कोले जदों पहुंचे अद्धे राह च गड्डी गई, जांदे जांदे गड्डी च ही एक जिहड़ा बंदा अपना कोई संघर्षी निशान साहब लई जांदा सी उहदे कोले मैं गड्डी रोकी। मैं उहनूं कहा बाई जी मेरे कोले जिहड़ा निशान साहब आ, पर तुहाडे कोले इहदे नाल जिहड़ा पूरा झंडा ते इह तुसीं मैनूं दे दो, तुसीं आह फड़ लो यार इहनूं, इहदे च मुड़ के डंडा पा लिओ। सो यह गल हुई, वह बंदे ने साडे जिहड़े उहने मैनूं पछाणिया भी ते कहिंदा नहीं बाई तूं लै जा। सो कोई प्लैनिंग नहीं सी, सिर्फ यह प्लैनिंग सी भी चलो हुण जे संगत लाल किले नूं गई आ तां संगत नूं जाणा जॉइन करना आपदे लोकां दा तां फिकर साडे सारिआं च ही आ, असीं इक दूजे ते तोहमतां लाई जांदे आ। दीप सिद्धू ने प्लैन करता, दीप सिद्धू ने पता नहीं किहदे किहदे नाल इह गल्लां प्लैन कीतीआं, पर इहो जी कोई गल नहीं सी। एनीवेज लाल किले च जदों मैं निशान साहब लै के ਉਹ ਸੰਘਰਸ਼ੀ ਬੰਦੇ ਤੋਂ ਕਾਰ ਚੋਂ ਉਤਰਿਆ ਤੇ ਮੈਂ ਫਿਰ ਉਦੋਂ ਬਾਅਦ ਤੁਰ ਕੇ ਅੰਦਰ ਗੇਟ ਥਾਣੀ ਦੀ ਵੜਿਆ। ਜਦੋਂ ਗੇਟ ਥਾਣੀ ਦੀ ਵੜਿਆ ਤਾਂ ਉੱਥੇ ਹਜ਼ਾਰਾਂ ਲੋਕ ਸੀ, ਔਰ ਜਿਹੜਾ ਅੰਦਰ ਉੱਤੇ ਚੜ੍ਹਨ ਵਾਸਤੇ ਦਰਵਾਜ਼ਾ ਸੀ ਉਹ ਵੀ ਉਦੋਂ ਹੀ ਟੁੱਟਿਆ ਸੀ। ਲੋਕਾਂ ਨੇ ਮੈਨੂੰ ਦੇਖਿਆ ਪਛਾਣਿਆ ਤੇ ਮੈਨੂੰ ਕਹਿੰਦੇ ਬਾਈ ਜੀ ਤੁਸੀਂ ਵੀ ਚੱਲੋ, ਅੱਛਾ ਅਸੀਂ ਤੇਜ਼ੀ ਨਾਲ ਅੱਗੇ ਵੱਲ ਨੂੰ ਵਧੇ। ਜਦੋਂ ਅਸੀਂ ਉੱਤੇ ਗਏ ਉਦੋਂ ਇੱਕ ਖਾਲੀ ਜਿਹੜੀ ਝੰਡੇ ਵਾਲੀ ਪੋਸਟ ਸੀ ਖਾਲੀ, ਉਹਦੇ 'ਤੇ ਤਿਰੰਗਾ ਨਹੀਂ ਸੀ, ਅਸੀਂ ਤਿਰੰਗਾ ਨਹੀਂ ਲਾਇਆ। ਉੱਥੇ ਸਾਡਾ ਜਿਹੜਾ ਬੰਦਾ ਸੀ ਉਹ ਆਲਰੇਡੀ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਉਹਨੇ ਉੱਤੇ ਚੜ੍ਹ ਕੇ ਡੈਫੀਨੇਟਲੀ ਫਿਰ ਤਾਂ ਜਿਹੜਾ ਜਾਹੋ ਜਲਾਲ ਸੀ ਮੇਰੇ ਲਾਈਫ 'ਚ ਵੀ ਦੇਖ ਸਕਦੇ ਹੋ, ਮੇਰੀਆਂ ਅੱਖਾਂ 'ਚ ਵੀ ਦੇਖ ਸਕਦੇ ਹੋ। ਅਸੀਂ ਤਾਂ ਦੇਖੋ ਕਿਹੜੀ ਕਿਤਾਬ 'ਚ ਲਿਖਿਆ ਵੀ ਖਾਲੀ ਪੋਸਟ 'ਤੇ ਅਸੀਂ ਨਿਸ਼ਾਨ ਸਾਹਿਬ ਜਾਂ ਕਿਸਾਨੀ ਦਾ ਝੰਡਾ ਸਿਰਫ ਸੰਕੇਤਕ ਤੌਰ 'ਤੇ ਨਹੀਂ ਲਾ ਸਕਦੇ, ਇਹ ਤਾਂ ਕਿਸੇ ਕਿਤਾਬ 'ਚ ਕੋਈ ਜੁਰਮ ਨਹੀਂ ਆ। ਸੋ ਅਸੀਂ ਸੰਕੇਤਕ ਤੌਰ 'ਤੇ ਆਪਦਾ ਨਿਸ਼ਾਨ ਸਾਹਿਬ ਅਤੇ ਕਿਸਾਨੀ ਦਾ ਝੰਡਾ ਉੱਥੇ ਸਾਡੇ ਬੰਦਿਆਂ ਨੇ ਲਾਇਆ, ਬੜੇ ਸ਼ਾਂਤਮਈ ਢੰਗ ਨਾਲ, ਬੜੇ ਜਾਬਤੇ 'ਚ ਰਹਿ ਕੇ ਲਾਇਆ। ਇਨਫੈਕਟ ਜਿਹੜੇ ਪੁਲਿਸ ਵਾਲੇ ਸੀ ਉਹ ਸਾਡੀ ਤਾਰੀਫ ਕਰ ਰਹੇ ਸੀ ਵੀ ਯਾਰ ਤੁਸੀਂ ਬੰਦੇ ਵਾਕਈ ਠੀਕ ਹੋ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਇਹ ਹੁੱਲੜਬਾਜ਼ੀ ਨਹੀਂ ਕਰ ਰਹੇ, ਉਦਮ ਨਹੀਂ ਮਚਾ ਰਹੇ। ਇਦੋਂ ਬਾਅਦ ਜਦੋਂ ਉਹ ਲਾਇਆ ਸਾਡਾ ਜਿਹੜਾ ਬੰਦਾ ਉਤਰਿਆ ਅਤੇ ਉਹਨੂੰ ਅਤੇ ਮੈਨੂੰ ਜਿਹੜੇ ਸਾਡੀ ਸੰਗਤ ਸੀ ਲੋਕ ਸੀ ਉਹ ਥੱਲੇ ਲੈ ਗਏ। ਥੱਲੇ ਜਦੋਂ ਗਏ ਅਸੀਂ ਤਾਂ ਉਤਸ਼ਾਹ ਇੰਨਾ ਸੀ ਲੋਕਾਂ 'ਚ ਸੰਗਤ 'ਚ ਵੀ ਹਰ ਬੰਦਾ ਖੁਸ਼ ਅਤੇ ਜਕਾਰੇ ਲੱਗ ਰਹੇ ਆ। ਸਾਨੂੰ ਟਰੈਕਟਰ 'ਤੇ ਚੜ੍ਹਾ ਤਾ ਅਤੇ ਮੈਨੂੰ ਕਹਿੰਦੇ ਬਾਈ ਕੁਛ ਬੋਲੋ ਅਤੇ ਜਿਹੜੀ ਤੁਸੀਂ ਜੋ ਵੀ ਬੋਲਿਆ ਗਿਆ ਉੱਥੋਂ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਜਾਂ ਆਪਾਂ ਹੋਰ ਜਿਹੜੀਆਂ ਗੱਲਾਂ ਕੀਤੀਆਂ ਉਹ ਵੀਡੀਓ ਵੀ ਤੁਸੀਂ ਦੇਖ ਲਈ ਆ। ਸੋ ਇਹ ਸੀਕੁਐਂਸ ਆਫ ਇਵੈਂਟਸ ਆ ਮੈਂ ਤੁਹਾਨੂੰ ਦੇ ਰਿਹਾ, ਹਰ ਕੜੀ ਦੇ ਰਿਹਾ। ਇਹਦੇ 'ਚ ਇੱਕ ਵੀ ਗੱਲ ਕੁਛ ਗਲਤ ਹੋਈ ਤਾਂ ਕੋਈ ਵੀ ਬੰਦਾ ਜਿਹੜਾ ਉੱਥੇ ਮੌਜੂਦ ਸੀ, ਜਿਹੜੀਆਂ ਰੂਹਾਂ ਉੱਥੇ ਮੌਜੂਦ ਸੀ, ਉਹ ਇਹਨਾਂ ਨੂੰ ਕੜੀਆਂ ਨੂੰ ਗਲਤ ਕਹਿ ਦੇਣ। ਅਗਲੀ ਗੱਲ ਜਿਹੜੀ ਇਦੋਂ ਬਾਅਦ ਹੋਈ, ਜਦੋਂ ਅਸੀਂ ਟਰੈਕਟਰ ਤੋਂ ਬੋਲ ਰਹੇ ਸੀ ਤਾਂ ਇੱਕ ਹੋਰ ਸਾਡਾ ਨੌਜਵਾਨ ਮੇਰੇ ਕੋਲ ਆਇਆ, ਉਹ ਕਹਿੰਦਾ ਬਾਈ ਸਾਡੇ ਜਿਹੜੇ ਬੰਦੇ ਆ ਉੱਤੋਂ ਥੱਲੇ ਨਹੀਂ ਆ ਰਹੇ ਅਤੇ ਇਹੀ ਟਾਈਮ ਆ ਮੌਕਾ ਸੰਭਾਲਣ ਦਾ ਅਤੇ ਆਪਾਂ ਜਾਈਏ। ਮਹਾਰਾਜ ਨੇ ਬਹੁਤ ਮਿਹਰ ਕਰਤੀ ਹੈ, ਅਸੀਂ ਫਿਰ ਉੱਤੇ ਵੱਲ ਨੂੰ ਭੱਜੇ। ਜਿਹੜੇ ਕਹਿੰਦੇ ਆ ਵੀ ਦੀਪ ਸਿੱਧੂ ਉੱਥੋਂ ਚਲਾ ਗਿਆ ਸੀ, ਨਹੀਂ, ਥੱਲੋਂ ਉੱਤੋਂ ਉਤਰ ਕੇ ਪਹਿਲਾਂ ਆਏ ਟਰੈਕਟਰ 'ਤੇ, ਟਰੈਕਟਰ 'ਤੇ ਅਸੀਂ ਦੋ ਲਫ਼ਜ਼ ਬੋਲੇ, ਉਦੋਂ ਬਾਅਦ ਫਿਰ ਉੱਤੇ ਗਏ। ਉੱਤੇ ਜਾ ਕੇ
ਲਿਟਰਲੀ ਹੱਥ ਜੋੜੇ ਵੀ ਬਾਈ ਜੀ ਆ ਜਾਓ ਥੱਲੇ, ਆਪਾਂ ਥੱਲੇ ਬਹਿਣਾ, ਆ ਜਾਓ ਥੱਲੇ, ਸਾਡੇ ਆਗੂਆਂ ਦਾ ਹੁਕਮ ਆ, ਪੰਥ ਦਾ ਹੁਕਮ ਆ, ਤੁਸੀਂ ਥੱਲੇ ਆਓ, ਆਪਾਂ ਆਪਦੇ ਜਾਪਤੇ ਚ ਰਹਿਣਾ, ਸ਼ਾਂਤਮਈ ਰਹਿਣਾ, ਤੇ ਥੱਲੇ ਆਓ, ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਜਿਹਦੇ ਨਾਲ ਸਰਕਾਰ ਨੂੰ ਕੋਈ ਮੌਕਾ ਮਿਲੇ ਤੇ ਸਰਕਾਰ ਸਾਡੇ ਤੇ ਮੁੜ ਕੇ ਤੋਹਮਤਾਂ ਲਾਵੇ ਜਾਂ ਸਵਾਲ ਚੱਕੇ। ਅਸੀਂ ਬੰਦਿਆਂ ਨੂੰ ਥੱਲੇ ਵੀ ਤਾਰਿਆ, ਉੱਥੇ ਦਿੱਲੀ ਪੁਲਿਸ ਦੇ 2 IPS ਆਫਿਸਰ ਸੀ ਜਿਨ੍ਹਾਂ ਨੂੰ ਮੈਂ ਰਿਕੁਐਸਟ ਕੀਤੀ ਵੀ ਤੁਹਾਡੇ ਕਹੇ ਨਹੀਂ ਆਉਣਾ, ਮੈਂ ਰਿਕੁਐਸਟ ਕਰਦਾ। ਉਦੋਂ ਜਦੋਂ ਮੈਂ ਰਿਕੁਐਸਟ ਕੀਤੀ ਸਾਡੇ ਬੰਦਿਆਂ ਨੂੰ ਤੇ ਉਹ ਵਾਕਈ ਉੱਥੋਂ ਥੱਲੇ ਆਉਣਾ ਸ਼ੁਰੂ ਹੋ ਗਏ, ਤਾਂ ਉਹਨਾਂ ਆਫਿਸਰਸ ਨੇ ਦਿੱਲੀ ਪੁਲਿਸ ਦੇ ਮੈਨੂੰ ਇਹ ਗੱਲ ਵੀ ਕਹੀ ਵੀ ਥੈਂਕ ਯੂ ਵੈਰੀ ਮੱਚ, ਆਪ ਇਨਕੋ ਵਕਤ ਨੀਚੇ ਲੈ ਕੇ ਜਾ ਰਹੇ ਹੈ। ਉਦੋਂ ਬਾਅਦ ਕੁਛ ਬੰਦਿਆਂ ਨੇ ਮੈਨੂੰ ਕਿਹਾ ਬਾਈ ਤੁਸੀਂ ਵੀ ਆ ਜਾਓ ਕਿਉਂਕਿ ਤੁਹਾਡੇ ਨਾਲ ਇਹ ਸਾਰੇ ਤੁਰ ਪੈਣਗੇ। ਮੈਂ ਉਦੋਂ ਬਾਅਦ ਉੱਥੋਂ ਥੱਲੇ ਨੂੰ ਚਾਲੇ ਪਾ ਤੇ ਨਾਲ ਹੋਰ ਵੀ ਜਿਹੜੇ ਸਾਡੇ ਬੰਦੇ ਸੀ, ਜਿਹੜੇ ਸਾਡੇ ਸੰਘਰਸ਼ੀ ਉੱਥੇ ਹੀ ਮੁੰਡੇ ਮਿਲੇ ਸੀ, ਉਹ ਵੀ ਆ ਗਏ। ਥੱਲੇ ਨੂੰ ਆਉਂਦੇ ਆਉਂਦੇ ਇੱਕ ਹੋਰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲ ਗਈ ਤੇ ਸਾਡੇ 3 ਬੰਦੇ ਮਰ ਗਏ, ਜੋ ਕਿ ਬਿਲਕੁਲ ਝੂਠ ਸੀ। ਅਸੀਂ ਉਹ ਵੀ ਉੱਥੇ ਹੀ ਖੜੇ ਹੋ ਕੇ ਕਨਫਰਮ ਕੀਤਾ, ਕੁਛ ਇਹੋ ਜਿਹੀ ਗੱਲ ਨਹੀਂ ਹੋਈ, ਸਿਰਫ ਇਹ ਅਫਵਾਹ ਫੈਲਾਈ ਗਈ ਤੇ ਲੋਕਾਂ ਨੇ ਭੱਜਣਾ ਸ਼ੁਰੂ ਕਰਤਾ। ਉਹਨਾਂ ਨੂੰ ਵੀ ਰੋਕਿਆ ਸੀ ਵੀ ਭੱਜੋ ਨਾ, ਕੁਛ ਨਹੀਂ ਹੋਇਆ। ਅੱਛਾ, ਰੋਕ ਕੇ ਉਦੋਂ ਬਾਅਦ ਅਸੀਂ ਬਾਹਰ ਨੂੰ ਤੁਰਨਾ ਸ਼ੁਰੂ ਕਰਤਾ ਕਿਲ੍ਹੇ ਨੂੰ, ਤੇ ਉਹ 3-4 ਕਿਲੋਮੀਟਰ ਮੈਂ ਵਿੱਚ ਦੀ ਤੁਰ ਕੇ ਲਾਲ ਕਿਲ੍ਹੇ ਤੋਂ ਬਾਹਰ ਗਿਆ। ਉਦੋਂ ਬਾਅਦ ਸਾਨੂੰ ਇੱਕ ਸਵਿਫਟ ਕਾਰ ਮਿਲੀ ਹੈ, ਦਿੱਲੀ ਦੇ ਸਾਡੇ ਬੰਦੇ ਸੀ, ਉਹਨਾਂ ਨੇ ਮੈਨੂੰ ਸਾਡੇ ਜਿਹੜਾ ਮੋਰਚਾ ਸਿੰਘੂ ਮੋਰਚੇ ਤੋਂ ਪਹਿਲਾਂ ਸਿੰਘੂ ਮੋਰਚੇ ਤੋਂ ਉੱਥੇ ਛੱਡਿਆ। ਉੱਥੋਂ ਫਿਰ ਸਾਡੇ ਆਪਦੇ ਹੀ ਮੋਰਚੇ 'ਚ ਆਏ ਹੋਏ ਹੋਰ ਕੋਈ ਬੰਦੇ ਮਿਲ ਗਏ ਜਿਨ੍ਹਾਂ ਨੂੰ ਆਪਾਂ ਜਾਣਦੇ ਨਹੀਂ ਸੀ, ਬਾਕੀ ਉੱਥੇ ਮਿਲ ਗਏ ਉਹਨਾਂ ਦੇ ਨਾਲ। ਉਹਨਾਂ ਦੀ ਕਾਰ 'ਚ ਬਹਿ ਕੇ, ਸਕਾਰਪੀਓ 'ਚ ਬਹਿ ਕੇ ਉੱਥੋਂ ਸੁਖਦੇਵ ਵਾਲੇ ਢਾਬੇ 'ਤੇ ਗਏ। ਸੁਖਦੇਵ ਵਾਲੇ ਢਾਬੇ ਤੋਂ ਉਹ ਵੀ ਪਿੰਡਾਂ ਵਿੱਚ ਦੀ ਬਾਹਰ ਬਾਹਰ ਦੀ ਗਏ ਕਿਉਂਕਿ ਵਿੱਚ ਦੀ ਜਾਣਾ ਤਾਂ ਪੋਸੀਬਲ ਹੀ ਨਹੀਂ ਸੀ। ਅੱਛਾ, ਸੁਖਦੇਵ ਦੇ ਢਾਬੇ 'ਤੇ ਜਾ ਕੇ ਟਰੈਕਟਰ 'ਤੇ ਬਹਿ ਕੇ ਲਾਈਵ ਕੀਤਾ। ਉਹ ਹਿੰਦੀ 'ਚ ਇਸ ਕਰਕੇ ਕੀਤਾ ਕਿਉਂਕਿ ਸਾਡਾ ਜਿਹੜਾ ਨੈਸ਼ਨਲ ਮੀਡੀਆ, ਉਦੋਂ ਤੱਕ ਮੈਨੂੰ ਖਬਰ ਮਿਲੀ ਵੀ ਉਹ ਅਫਵਾਹਾਂ ਫੈਲਾ ਰਿਹਾ ਅਤੇ ਉਹ ਡਿਵੀਜ਼ਨ ਕ੍ਰੀਏਟ ਕਰ ਰਿਹਾ ਅਤੇ ਬੜੀ ਨਫ਼ਰਤ ਫੈਲਾਈ ਜਾ ਰਹੀ ਆ, ਸਪੇਸ ਕਰਕੇ ਉਹਨਾਂ ਨੂੰ ਹਿੰਦੀ 'ਚ ਐਡਰੈਸ ਕੀਤਾ। ਉੱਥੇ ਹੀ ਫਿਰ ਉਹ ਘਟਨਾ ਵਾਪਰੀ ਜਿੱਥੋਂ ਕਿਸੇ ਖਾਸ ਕਿਸਾਨ ਯੂਨੀਅਨ ਦੇ 2 ਕੁ ਬੰਦੇ ਪਹਿਲਾਂ ਉਹਨਾਂ ਨੇ ਇਹ ਕਹਿਣਾ ਸ਼ੁਰੂ ਕੀਤਾ ਵੀ ਤੂੰ ਹਿੰਸਾ ਭੜਕਾਈ ਆ। ਮੈਂ ਉਹਨਾਂ ਨੂੰ ਕਿਹਾ ਬਾਈ ਮੈਂ ਕੋਈ ਹਿੰਸਾ ਨਹੀਂ ਭੜਕਾਈ, ਨਹੀਂ ਇਹਨੂੰ ਫੜੋ। 2 ਕੁ ਬੰਦੇ ਹੋਰ ਨਾਲ ਜੁੜ ਗਏ ਅਤੇ ਫਿਰ ਜਿਹੜੇ ਇੱਧਰਲੇ ਪਾਸੇ ਜਿਨ੍ਹਾਂ ਤੋਂ ਮੈਂ ਪੁੱਛਿਆ ਮੇਰੇ ਵੀਡੀਓ 'ਚ ਹੀ ਵੀ ਬਾਈ ਤੁਹਾਡੇ ਕੋਲ ਕੋਈ ਹਥਿਆਰ ਸੀ, ਤੁਸੀਂ ਉਹ ਵੀਡੀਓ 'ਚ ਦੇਖਿਓ, ਤੁਹਾਡੇ ਕੋਲ ਤਾਂ ਇਕੱਲੇ ਹੱਥ ਹੀ ਸੀ ਨਾ। ਤਾਂ ਉਹਨਾਂ ਨੇ ਕਿਹਾ ਨਹੀਂ ਕੋਈ ਹਥਿਆਰ ਨਹੀਂ ਸੀ ਜੀ, ਹੱਥ ਆ ਸਾਡੇ ਕੋਲ ਤਾਂ ਟਰੈਕਟਰ ਆ। ਸੋ ਇਹ ਵੀ ਤੁਸੀਂ ਉਸ ਵੀਡੀਓ 'ਚ ਦੇਖ ਸਕਦੇ ਹੋ। ਉਹਨਾਂ ਨੇ ਹੀ ਮੈਨੂੰ ਕਿਹਾ ਬਾਈ ਤੂੰ ਇੱਥੋਂ ਨਿਕਲ ਜਾ। ਜਦੋਂ ਮੈਂ ਉੱਥੋਂ ਨਿਕਲਿਆ ਤਾਂ ਮੈਨੂੰ ਉਹ ਕਿਹਾ ਬਾਈ ਤੂੰ ਜਲਦੀ ਨਿਕਲ ਜਾ ਇੱਥੋਂ। ਫਿਰ ਇੱਕ ਜਿਹੜਾ ਉੱਥੇ ਕੋਈ ਸਾਡਾ ਕਿਸਾਨ ਮੋਰਚੇ 'ਚ ਆਇਆ ਹੋਇਆ ਬੰਦਾ ਸੀ, ਉਹਦਾ ਮੋਟਰਸਾਈਕਲ ਫੜਿਆ, ਉਹਦਾ ਪਿਆਰ ਨਾਲ ਮੋਟਰਸਾਈਕਲ ਫੜਿਆ, ਉਹਦਾ ਨੰਬਰ ਲਿਆ। ਅੱਛਾ, ਉਹਨੂੰ ਆਪਦਾ ਨੰਬਰ ਦਿੱਤਾ, ਉਹਨੂੰ ਕਿਹਾ ਬਾਈ ਤੂੰ ਨੰਬਰ ਇਸ 'ਤੇ ਫੋਨ ਕਰ ਲਈ, ਤੇਰਾ ਮੋਟਰਸਾਈਕਲ ਤੈਨੂੰ ਵਾਪਸ ਮਿਲ ਜੂਗਾ। ਉਦੋਂ ਬਾਅਦ ਉਹਨੇ ਮੋਟਰਸਾਈਕਲ ਦੇ ਤਾ, ਉਹ ਲੈ ਕੇ ਮੈਂ ਉੱਥੋਂ ਨਿਕਲ ਗਿਆ। ਨਿਕਲ ਕੇ ਹਰਿਆਣੇ 'ਚ ਹੀ ਆ ਗਿਆ, ਮੋਰਚੇ ਦੇ ਕੋਲ ਹੀ ਬੈਠੇ ਹਾਂ। ਉਹਦਾ ਮੋਟਰਸਾਈਕਲ ਵਾਪਸ ਸੁਖਦੇਵ ਢਾਬੇ 'ਤੇ ਪਹੁੰਚਾ ਤਾ ਅਤੇ ਉਹ ਬੰਦੇ ਨੂੰ ਉਹਦਾ ਮੋਟਰਸਾਈਕਲ ਮਿਲ ਗਿਆ। ਉਦੋਂ ਬਾਅਦ ਜੋ ਮੇਰੇ ਖਿਲਾਫ਼ ਪ੍ਰਚਾਰ ਹੋਇਆ ਹਰ ਕਿਸੇ ਨੇ ਰਲ ਕੇ, ਜੇ ਕਿਤੇ ਸਾਡੇ ਆਗੂ ਉਸ ਗੱਲ ਨੂੰ ਮੇਰੀ ਵੀਡੀਓ ਸੁਣਿਓ, ਟਰੈਕਟਰ 'ਤੇ ਸਾਹਮ ਜਿਹੜੀ ਖੜ ਕੇ ਪਾਈ ਹੋਈ ਆ ਉਹ ਸੁਣਿਓ, ਉਹਦੇ 'ਚ ਇਹ ਗੱਲ ਦੱਸੀ ਮੈਂ ਵੀ ਆਗੂਆਂ ਨੂੰ ਬੇਨਤੀ ਆ ਆ ਜਾਓ, ਤੁਹਾਡੀ ਅਗਵਾਈ 'ਚ ਹੀ ਲੜ ਰਹੇ ਹਾਂ, ਫੈਸਲਾ ਲਓ। ਜੇ ਕਿਤੇ ਉੱਥੇ ਸਟੈਂਡ ਲੈ ਲੈਂਦੇ ਤਾਂ ਗੱਲ ਹੀ ਕੁਛ ਹੋਰ ਹੋਣੀ ਸੀ। ਚਲੋ ਨਹੀਂ ਹੋਈ, ਪਰ ਸਾਨੂੰ ਇੱਕ ਦੂਜੇ ਨੂੰ ਨਿੰਦਣਾ ਨਹੀਂ ਚਾਹੀਦਾ, ਤੋਹਮਤਾਂ ਨਹੀਂ ਲਾਉਣੀਆਂ ਚਾਹੀਦੀਆਂ। ਕੱਲ੍ਹ ਮੈਂ ਜਿਹੜੀ ਵੀਡੀਓ ਪਾਈ ਆ ਉਹਦੇ 'ਚ ਵਾਕਈ ਕਈ ਵਾਰੀ ਇਹ ਗੱਲ ਹੋ ਜਾਂਦੀ ਆ ਵੀ ਮੈਂ ਜਜ਼ਬਾਤੀ ਬੰਦਾ ਅਤੇ ਉਹਦੇ 'ਚ ਕਈਆਂ ਨੂੰ ਇਹ ਲੱਗਿਆ ਵੀ ਮੈਂ ਧਮਕੀ ਦਿੱਤੀ। ਨਹੀਂ, ਮੈਂ ਕੋਈ ਧਮਕੀ ਨਹੀਂ ਦਿੱਤੀ, ਮੇਰੇ ਅੰਦਰ ਜਿਹੜਾ ਦਰਦ ਸੀ ਉਹ ਛਲਕਿਆ, ਉਹ ਕਿਤੇ ਨਾ ਕਿਤੇ ਝਲਕਿਆ ਵੀ। ਸੋ ਇਸ ਕਰਕੇ ਉਹ ਗੱਲਾਂ ਕਹੀਆਂ। ਅੱਜ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇੱਕ ਤਾਂ ਸੰਗਤ ਨੂੰ ਬੇਨਤੀ ਆ ਵੀ ਮੋਰਚਾ ਛੱਡ ਕੇ ਨਾ ਜਾਓ, ਅਸੀਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ। ਅਤੇ ਆਗੂਆਂ ਨੂੰ ਬੇਨਤੀ ਆ, ਹਜੇ ਵੀ ਟਾਈਮ ਆ, ਆਪਾਂ ਏਕੇ ਦਾ ਸੁਨੇਹਾ ਦੇਈਏ, ਏਕੇ ਦਾ ਸੱਦਾ ਦੇਈਏ, ਸਾਰੇ ਰਲ ਮਿਲ ਕੇ ਲੜੀਏ, ਕਿਉਂਕਿ ਸਾਨੂੰ ਜਿਸ ਤਰ੍ਹਾਂ ਦੀ ਹੁਣ ਉੱਥੇ ਹਾਲਾਤ ਬਣ ਰਹੇ ਆ, ਉਹਨਾਂ ਹਾਲਾਤਾਂ ਨੂੰ ਸਮਝਦੇ ਹੋਏ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਤਾਵਾਂ ਬੀਬੀਆਂ ਨੂੰ, ਭੈਣਾਂ ਨੂੰ ਅਤੇ ਬੱਚਿਆਂ ਨੂੰ ਹਿਫਾਜ਼ਤ ਦੇਣੀ ਪਊਗੀ, ਉਹਨਾਂ ਦੀ ਹਿਫਾਜ਼ਤ ਕਰਨੀ ਪਊਗੀ। ਤੁਸੀਂ ਵੇਖ ਲਓ, ਉਦੇ ਜੇ ਇਸ ਗੱਲ ਨੂੰ ਸਮਝੀਏ ਇਦੂ ਜ਼ਿਆਦਾ, ਤਾਂ ਸਰਕਾਰ ਨੇ ਬੈਰੀਕੇਟਿੰਗ ਜਿਹੜੀ ਕੀਤੀ ਸੀ ਉਹ ਉਦੇ ਕੀਤੀ ਸੀ ਜਿੱਦੇ ਅਸੀਂ 26 ਨਵੰਬਰ ਨੂੰ ਪੰਜਾਬ ਤੋਂ ਤੁਰ ਕੇ ਦਿੱਲੀ ਗਏ ਹਾਂ। ਉਹ ਜਿੱਦੇ ਅਸੀਂ
ਹੁਣ 26 ਜਨਵਰੀ ਨੂੰ ਗਏ ਉਹ ਤਾਂ ਬੜਾ ਹੀ ਹਲਕਾ ਜਿਹਾ ਕੰਮ ਸੀ ਕੋਈ ਐਡੀ ਖਾਸ ਗੱਲ ਹੋਈ ਨਹੀਂ ਉੱਥੇ ਤੇ ਬੰਦਿਆਂ ਨੇ ਉੱਥੋਂ ਆਈ ਲੰਘ ਗਏ ਜਿਵੇਂ ਹਰ ਕੋਈ ਕਿਸੇ ਤੋਂ ਵੀ ਪੁੱਛ ਕੇ ਦੇਖ ਲਓ ਹਰ ਬੰਦਾ ਹੁਣ ਇਹੀ ਸੋਚ ਰਿਹਾ ਵੀ ਇਹ ਤਾਂ ਕੋਈ ਟ੍ਰੈਪ ਸੀ ਤਾਂ ਕਿ ਸਾਡੇ ਤੇ ਤੌਮਤਾਂ ਲਾ ਸਕਣ ਸਾਡੇ ਤੇ ਉਂਗਲਾਂ ਚੱਕ ਸਕਣ ਸੋ ਜਿਹੜੀਆਂ ਗੱਲਾਂ ਆਪਾਂ ਹੁਣ ਕਰਨੀਆਂ ਉਹ ਇਹ ਆ ਵੀ ਇਕੱਠੇ ਰਲ ਮਿਲ ਕੇ ਬੈਠੀਏ ਏਕੇ ਦਾ ਸੁਨੇਹਾ ਦੇਈਏ ਹਜੇ ਵੀ ਟਾਈਮ ਆ ਸਾਡਾ ਏਕਾ ਹੀ ਸਾਡੀ ਤਾਕਤ ਆ ਅਸੀਂ ਜਿਹੜੇ ਸਿਸਟਮ ਨਾਲ ਜਿਹੜੇ ਨਿਊ ਵਰਲਡ ਆਰਡਰ ਨਾਲ ਲੜ ਰਹੇ ਹਾਂ ਸਾਡੀ ਜ਼ਿੰਮੇਵਾਰੀ ਬਹੁਤ ਵੱਡੀ ਆ ਹਜੇ ਵੀ ਇਸ ਗੱਲ ਨੂੰ ਸਮਝੀਏ ਮੇਰੀ ਆਗੂਆਂ ਨੂੰ ਇਹੀ ਅਰਜ਼ ਆ ਵੀ ਅਸੀਂ ਆਪਦੀਆਂ ਕੋਈ ਗਲਤ ਫੈਸਲੇ ਜਾਂ ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਅੰਦਰ ਜਿਹੜੀ ਵਖਰੇਵੇਂ ਆ ਉਹਨਾਂ ਨੂੰ ਕਵਰ ਕਰਨ ਲਈ ਜਿਹੜਾ ਬਲੇਮ ਗੇਮ ਹੁੰਦੀ ਆ ਨਾ ਵੀ ਇੱਕ ਬੰਦੇ ਦੇ ਸਿਰ ਤੇ ਸਭ ਕੁਛ ਮੜ ਦੋ ਉਹ ਨਾ ਲਾਈਏ ਅਸੀਂ ਏਕਾ ਬਣਾਈ ਰੱਖੀਏ ਏਕੇ ਦਾ ਸੱਦਾ ਦੇਈਏ ਏਕੇ ਦਾ ਸੱਦਾ ਦਿਓ ਅਸੀਂ ਸਾਰੇ ਰਲ ਮਿਲ ਕੇ ਬਹਿੰਦੇ ਹਾਂ ਤੇ ਹੁਣ ਮੋਰਚੇ ਦਾ ਉਹ ਪੜਾਅ ਵੀ ਜਿੱਥੇ ਜੇ ਅਸੀਂ ਏਕਾ ਨਾ ਬਣਾ ਕੇ ਰੱਖਿਆ ਤੇ ਸੱਦਾ ਨਾ ਦਿੱਤਾ ਤਾਂ ਫਿਰ ਭਵਿੱਖ 'ਚ ਇੱਕ ਬਹੁਤ ਵੱਡੀ ਗਲਤੀ ਜਿਹੜੀ ਸਾਨੂੰ ਉਹਦਾ ਜਵਾਬ ਦੇਣਾ ਪਊਗਾ ਸਾਡਾ ਇਤਿਹਾਸ ਵੀ ਤੇ ਸਾਡਾ ਭਵਿੱਖ ਵੀ ਸਾਡੇ ਤੋਂ ਜਵਾਬ ਮੰਗੂਗਾ ਇੰਨੀਆਂ ਕੁ ਗੱਲਾਂ ਮੈਂ ਅੱਜ ਤੁਹਾਡੇ ਨਾਲ ਕਰਨੀਆਂ ਸੀ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਜਿਉਂਦੇ ਵਸਦੇ ਰਹੋ ਸਤਿ ਸ਼੍ਰੀ ਅਕਾਲ ਜੀ ਕ੍ਰਾਈਮ ਸੇ ਜੁੜੇ ਵੀਡੀਓ ਦੇਖਣੇ ਕੇ ਲੀਏ ਹਮਾਰੇ ਸਨਸਨੀ ਆਫ ਇੰਡੀਆ ਯੂਟਿਊਬ ਚੈਨਲ ਕੋ ਸਬਸਕ੍ਰਾਈਬ ਕਰੇਂ ਔਰ ਲਾਈਕ ਕਰੇਂ ਸ਼ੇਅਰ ਕਰਨਾ ਨਾ ਭੂਲੇ।